फेफड़ियां का ख्याल किदां रखना है ਉਹਦੀ ਗੱਲਬਾत करते हैं। ਸਾਡੇ ਵਿਚਕਾਰ डॉक्टर सुनील मेहरा जी मौजूद ने ਜਿਹੜੇ ਕਿ ਪਲਮਨਰੀ केयर के स्पैशलिस्ट ने और क्रिटिकल केयर के स्पैशलिस्ट ने और पिछले करीब 3 ਦਹਾਕਿਆਂ ਤੋਂ ਵੱਧ ਸਮੇਂ ਤੋਂ ਇੱਥੇ ਮਰੀਜ਼ਾਂ ਦੀ ਕੇਅਰ ਕਰ ਰਹੇ ਨੇ ਅਮਰੀਕਾ ਦੇ ਵਿੱਚ ਔਰ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਇਹੀ ਕੰਮ ਕਰਦੇ ਰਹੇ ਨੇ। ਔਰ ਡਾਕਟਰ ਸਾਹਿਬ ਤੁਸੀਂ पिछले एपीसोड च गलबात छेड़ी सी कि लंग कैंसर के उत्ते डिटेल गल करनी बनती है। पहला तो मैंने ये दसो कि लंग कैंसर की प्रेवलेंस इस मुल्क के क्योंकि इंडिया के बहुत ज़्यादा कैंसरस हैगे ने पर फेफड़ियां के कैंसर की प्रेवलेंस इस मुल्क के किन्नी है और किदां दी आबादी ते है? It's the most prevalent cancer in men and women both in this country. सब तो ज़्यादा common cancer फेफड़ियां का कैंसर than we knew it, but last decade it has surpassed breast cancer in female. Why? Because women have come a long way. 60s उन्होंने सिगरेट पीना शुरू किया, वर्जीनिया स्कीम दी ऐड आती सी, want to keep a good shape, smoke. This is a sad part, but they are paying the price now. So after 40-50 years later, even they have come to the same level of, so breast cancer तो भी ज़्यादा, ladies, male बहुत ज़्यादा कैंसर होया and the culprit remains the cigarette smoking the most common. टॉप थे पर बहुत सारे ऐसे लोग ने ਜਿਹੜੇ स्मोक नहीं करते उन्होंने भी लंग कैंसर हो रहा है। There is a group called what we call passive smoker, especially if you live ਤੁਸੀਂ ਘਰ 'ਚ ਰਹਿ ਰਹੇ ਹੋ ਜਿੱਥੇ husband ਜਾਂ wife smoke ਕਰਦੀ ਹੈ, ਦੂਜਾ spouse ਨਹੀਂ smoke ਕਰ ਰਿਹਾ, but living in close environment you are a passive smoker. ਜੇ ਤੁਸੀਂ husband ਇੱਕ ਪੈਕ ਸਿਗਰਟ ਪੀ ਰਿਹਾ ਇਹਨੂੰ ਤੁਹਾਨੂੰ 1/4 ਦਾ ਅਸਰ ਤੁਹਾਨੂੰ ਹੋ ਰਿਹਾ, so that is presumed to be the cause of, so passive smokers are known to have that. ਤੇ ਜਿਹੜੇ ਸਿਗਰਟ ਨਹੀਂ ਪੀਂਦੇ ਔਰ ਉਹਨਾਂ ਦੇ ਘਰ ਦੇ ਵਿੱਚ ਵੀ ਨਹੀਂ ਹੈ, ਉਸ ਤੋਂ ਇਲਾਵਾ ਕੋਈ ਹੋਰ ਕਾਰਨ ਵੀ ਹੈ ਸਿਗਰਟ ਤੋਂ ਇਲਾਵਾ? there are few things I think as you mentioned ਆਪਾਂ ਵੈਸੇ ਗੱਲ ਕਰ ਰਹੇ ਸੀਗੇ, 2-3 ਚੀਜ਼ਾਂ ਬਹੁਤ ਜ਼ਿਆਦਾ। ਦੂਸਰੀ ਇੱਕ ਤਾਂ ਰੇਡਨ ਗੈਸ, if there is a problem radon which is common, ਰੇਡਨ ਅਮਰੀਕਾ 'ਚ ਕਾਫੀ ਜਗ੍ਹਾ ਹੈ, ਰੇਡਨ ਨਿਕਲ second most common cause ਜੇ ਆਪਾਂ ਸਮੋਕਿੰਗ ਤੋਂ ਬਾਅਦ ਲੱਭਣਾ ਤੇ ਐਸਬੈਸਟੋਸਿਸ ਸਪੈਸ਼ਲੀ। ਓਕੇ ਪਹਿਲਾਂ ਬ੍ਰੇਕਅਪ ਤੇ ਜਾਈਏ, ਰੇਡਨ ਗੈਸ ਕੀ ਹੈ ਇਹਦੇ ਬਾਰੇ ਜਦੋਂ ਅਸੀਂ ਕੋਈ ਜੇ ਤੁਸੀਂ ਘਰ ਖਰੀਦਣਾ ਆ ਤਾਂ ਉਸ ਘਰ ਦੀ ਜਿਹੜੀ ਵੈਲਿਊਏਸ਼ਨ ਆਉਂਦੀ ਡਿਟੇਲ ਆਉਂਦੀ ਹੈ ਉਹਦੇ 'ਚ ਵੀ ਲਿਖਿਆ ਹੁੰਦਾ ਕਿ ਜਿਹੜੇ ਏਰੀਆ 'ਚ ਘਰ ਖਰੀਦਦੇ ਹੋ ਉਹਦੇ ਜ਼ਮੀਨਾਂ 'ਚ ਰੇਡਨ ਗੈਸ ਕਿੰਨੀ ਆ। ਅਮਰੀਕਾ ਦੇ ਵਿੱਚ ਹਰ ਜਗ੍ਹਾ ਇਹ ਹੁੰਦਾ ਹੈ ਤੇ ਉਹ ਕਿੰਨੇ ਕੁ ਲੈਵਲ ਨੇ ਜਿਹੜੇ ਖਤਰਨਾਕ ਹੁੰਦੇ ਆ, ਕਿੰਨੇ ਕੁ ਜਿਹੜੇ ਨਾਰਮਲ ਹੈ? ਦੈਟ ਇੰਨਾ ਜ਼ਿਆਦਾ ਉਹਦੇ ਤੇ ਨਹੀਂ ਹੈ, ਬਟ ਦਿਸ ਇਜ਼ ਨੋਟੋਰੀਅਸ ਨੋਨ ਕਿ ਇਟ ਇਜ਼ ਵਨ ਆਫ ਦਾ ਕਾਜ਼ਸ। not sure ਕਿ ਕਿੰਨਾ ਲੈਵਲ ਹੋਣਾ ਚਾਹੀਦਾ ਜਿਹਦੇ ਨਾਲ ਇਹਦੀ ਪ੍ਰੋਬਲਮ ਹੁੰਦੀ ਹੈ, ਬਟ ਦਿਸ ਇਜ਼ ਪਰ ਜੇ ਅਸੀਂ ਨਵਾਂ ਘਰ ਖਰੀਦਦੇ ਹਾਂ ਜਿੱਥੇ ਰਹਿ ਰਹੇ ਉੱਥੇ ਚੈੱਕ ਕਰ ਲੈਣਾ ਜ਼ਰੂਰੀ ਹੈ। ਔਰ ਇੰਪੋਰਟੈਂਟ ਉਸ ਤੋਂ ਵੀ ਜ਼ਿਆਦਾ ਪੁਰਾਣੇ ਘਰਾਂ 'ਚ ਸਪੈਸ਼ਲੀ ਜਿੱਥੇ ਕਿ ਇਨਸੂਲੇਸ਼ਨ ਤੇ ਜਿਹੜੀ ਯੂਜ਼ ਕੀਤੀ ਜਾਂਦੀ ਹੈ, ਸੈਂਟਰਲ 에ਅਰ ਕੰਡੀਸ਼ਨਿੰਗ ਹੋਈ ਹੈ, ਉਹਦੇ 'ਚ ਐਸਬੈਸਟਸ ਐਕਸਪੋਜ਼ਰ। ਪਰ ਦੇ ਪੇਸ਼ੈਂਟ ਕੰਸਟਰਕਸ਼ਨ ਕਰਦੇ ਨੇ, ਪੁਰਾਣੀ ਬਿਲਡਿੰਗਾਂ ਢਾਹ ਕੇ ਨਵੇਂ ਘਰ ਬਣਾਉਂਦੇ ਨੇ, ਰਾਈਟ, ਮੇਕ ਸ਼ੋਰ ਦੇ ਹੈਵ ਅ ਮੈਸ ਵਿਚ ਆਰ 에ਅਰ ਟਾਈਟ ਤਾਕਿ ਐਸਬੈਸਟਸ ਐਕਸਪੋਜ਼ਰ ਦਾ ਹੈ ਕਿ ਅੱਜ ਤੁਸੀਂ ਉਹ ਐਕਸਪੋਰ ਇਹਦਾ ਅਸਰ 10 ਤੋਂ 15 ਸਾਲ ਹੁੰਦਾ ਹੈ। ਐਂਡ ਇਫ ਪਰਸਨ ਜਿਹਨੂੰ ਐਸਬੈਸਟਸ ਐਕਸਪੋਜ਼ਰ ਹੈ ਉਹ ਬੰਦਾ ਸਮੋਕ ਵੀ ਕਰਦਾ ਹੈ, had 90% times more chances of developing lung cancer. ਇਹ ਵਾਲੇ ਕੈਂਸਰ ਸਭ ਤੋਂ ਜ਼ਿਆਦਾ ਅਮਰੀਕਾ ਦੇ ਵਿੱਚ ਵੇਖੇ ਗਏ ਨੇ 9/11 ਦੇ ਕੇਅਰ ਵਰਕਰਾਂ ਤੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਰਿਸਪੌਂਡ ਕੀਤਾ ਸੀ, ਅੱਗੇ ਕਿਸੇ ਨੇ ਫਿਕਰ ਨਹੀਂ ਸੀ ਕੀਤੀ, ਔਰ ਉਹਨਾਂ ਦੇ ਵਿੱਚ ਕੈਂਸਰ ਸਭ ਤੋਂ ਵੱਧ ਦੇਖੇ ਗਏ ਨੇ। ਦੂਜੇ ਪਾਸੇ ਇੰਡੀਆ ਦੇ ਵਿੱਚ ਲੰਗ ਕੈਂਸਰ ਸਮੋਕਰਸ ਦੇ ਨਾਲ ਜੇ ਸਭ ਤੋਂ ਜ਼ਿਆਦਾ ਨਜ਼ਰ ਆ ਰਿਹਾ, ਗੁਜਰਾਤ ਦੀ ਸ਼ਿਪ ਬ੍ਰੇਕਿੰਗ ਇੰਡਸਟਰੀ ਨਜ਼ਰ ਆ ਰਹੀ ਤੇ ਪੁਰਾਣੇ ਸ਼ਿਪ ਜਾ ਕੇ ਤੋੜੇ ਜਾਂਦੇ ਨੇ ਕਿਉਂਕਿ ਉਹਨਾਂ ਵਰਕਰਾਂ ਦੇ ਕੋਲ ਮਾਸਕ ਨਹੀਂ ਹੈ ਤੇ ਹੋਰ ਚੀਜ਼ਾਂ ਨਹੀਂ ਹੈ, ਔਰ ਸਕਿਨ ਦੀ ਪੈਨੇਟ੍ਰੇਸ਼ਨ ਵੀ ਕਰਦਾ ਐਸਬੈਸਟੋਸ। ਸੋ ਜ਼ਰੂਰੀ ਨਹੀਂ ਪੰਜਾਬ 'ਚੋਂ ਤਾਂ ਬਚੇ ਹੋਏ ਹੋ ਕਿਉਂਕਿ ਜੇ ਤੁਸੀਂ ਏਸੀਆਂ ਦਾ ਕੰਮ ਕਰਦੇ ਹੋ ਜਾਂ ਪੁਰਾਣੇ ਘਰਾਂ 'ਚੋਂ ਜਾਂ ਇੱਥੇ ਵੀ ਪੁਰਾਣੇ ਘਰਾਂ 'ਚੋਂ, ਇੱਥੇ ਵੀ ਪੁਰਾਣੇ ਘਰਾਂ ਤੋਂ ਪੁਰਾਣੀ ਟਨਲਸ ਕੰਮ ਕਰਦੇ ਜਿਹੜੇ ਪੀਪਲ ਵਰਕਿੰਗ ਟਨਲਸ ਦੇ ਆਰ ਆਲ ਇਨਸੂਲੇਟਡ। ਸੋ ਜਦੋਂ ਇਹ ਕਰਨਾ ਹੈ ਯੂ ਹੈਵ ਟੂ ਵੈਰੀ ਵੈਰੀ ਕੇਅਰਫੁਲ। ਬਹੁਤ ਬਹੁਤ ਜ਼ਰੂਰੀ ਹੈ ਕਿ ਆਈ ਆਲਵੇਜ਼ ਸੇ ਮੇਰੇ ਜਿੰਨੇ ਮਰੀਜ਼ ਆਉਂਦੇ ਮੈਂ ਇਫ ਆਈ ਕੈਨ ਕਨਵਿੰਸ ਹਰ ਹਫਤੇ ਜਾਂ ਹਰ ਰੋਜ਼ ਇੱਕ ਮਰੀਜ਼ ਤੋਂ ਮੈਂ ਸਿਗਰਟ ਬੰਦ ਕਰਵਾ ਦਾਂ, ਦੈਟਸ ਦ ਬੈਸਟ ਥਿੰਗ ਯੂ ਕੈਨ ਡੂ। ਐਂਡ ਆਈ ਥਿੰਕ ਉਹ ਸੇਮ ਆਵਰ ਇੰਡੀਅਨ population is an empty with population where I see the women smoking. I think that was unheard of ਜਦੋਂ ਮੈਂ ਪੰਜਾਬ 'ਚ ਸੀਗਾ। So I think if we can convince any family member ਕਿ ਸਿਗਰਟ ਬੰਦ ਕਰ ਦਿਓ, it will make a difference. After 15 years if you quit smoking, after 15 years, ਨਹੀਂ ਹੈ ਸਿਗਰਟ ਸਮੋਕ ਕਰ ਲੈਣਾ, ਇਹਦੇ ਵਿੱਚ ਕੋਈ ਅਚੀਵਮੈਂਟ ਨਹੀਂ ਹੈ, ਤੁਸੀਂ ਹੋਰ ਕੁਝ ਵੀ ਕਰ ਰਹੇ ਹੋ ਤਾਂ ਇਹ ਇਕੱਲਾ ਫੇਫੜਿਆਂ ਨੂੰ ਹੀ ਸਾੜ ਰਿਹਾ। No, it is going to cause cancer of the food pipe, bladder cancer, heart disease. So smoking is the worst culprit and is most addicting than some other drugs are. So as karke I think
की इज व्हेन यू आर ग्रोइंग अप बच्चों ਨੂੰ ऐसा कि आप ना स्मोक करो ताकि बच्चों ਨੂੰ कुछ शिक्षा दे सको ते if you can convince your brother माँ बाप any so best thing to avoid lung cancer is to quit smoking that's very important और ਜਿਹੜੀ ਤੁਸੀਂ ਰੇਡੋਨ ਗੈਸ ਦੀ ਵੀ ਗੱਲ ਮੈਂ ਇੱਕ ਵਾਰ ਦੁਬਾਰਾ ਕਰ ਦਵਾਂ ਜਿਨ੍ਹਾਂ ਦੇ ਘਰ ਬੇਸਮੈਂਟ 'ਚ ਬਣੇ ਹੋਏ ਨੇ ਜਾਂ ਜਿਹੜੇ ਬੇਸਮੈਂਟ 'ਚ ਜ਼ਿਆਦਾ ਰਹਿੰਦੇ ਨੇ no like there's no ventilation so like basement we all when we came we struggled I struggled we all lived in one room or houses apartment we should be taking precaution so ਕਾਫੀ ਸਾਰੇ ਫੈਕਟਰ ਉੱਥੇ ਇਕੱਠੇ ਹੋ ਗਏ ਜਿਹੜੇ ਲੋਕ ਅਨਡਾਕੂਮੈਂਟਡ ਸਾਡੇ ਇੱਥੇ ਰਹਿ ਰਹੇ ਨੇ ਜਾਂ ਜਿਨ੍ਹਾਂ ਕੋਲ ਪੈਸਾ ਨਹੀਂ ਹੈ ਜ਼ਿਆਦਾ ਉਹ ਆਮ ਤੌਰ ਤੇ ਇੱਕ ਬੇਸਮੈਂਟ 'ਚ 3-3 4-4 ਕਈ ਥਾਂ ਤੇ 6-7 ਲੋਕ ਰਹਿ ਰਹੇ ਨੇ ਤਾਂ ਉੱਥੇ ਬਿਮਾਰੀ ਦਾ ਖਤਰਾ ਇੱਕ ਤਾਂ ਭੀੜ ਕਰਕੇ ਵੱਧਦਾ ਹੈ ਦੂਸਰਾ ਰੇਡੋਨ ਗੈਸ ਜਿਹੜੀ ਹੈ ਬੇਸਮੈਂਟਾਂ ਦੇ ਵਿੱਚ ਸਭ ਤੋਂ ਜ਼ਿਆਦਾ ਆ ਸੋ ਉੱਥੇ ਖਤਰਾ ਜ਼ਿਆਦਾ ਹੈ ਇਸ ਲਈ ਤੁਹਾਨੂੰ ਆਪਣੇ ਚੈੱਕਅਪ ਕਰਾਉਣੇ ਜ਼ਰੂਰੀ ਨੇ ਮੈਂ ਬਾਰ-ਬਾਰ ਇਹ ਚੇਤਾ ਕਰਾ ਦੇਵਾਂ ਆਮ ਤੌਰ ਤੇ ਇੰਡੀਅਨ ਡਾਕਟਰਸ ਮਸ਼ਹੂਰ ਨੇ ਕਿ ਜੇ ਤੁਹਾਡੇ ਕੋਲ ਨਹੀਂ ਕਾਗਜ਼ ਹੈਗੇ ਇੰਸ਼ੋਰੈਂਸ ਨਹੀਂ ਹੈਗੀ ਤਦ ਵੀ ਉਹ ਤੁਹਾਡੇ ਤੋਂ ਪੈਸੇ ਨਹੀਂ ਲੈਂਦੇ ਇਹ ਡਾਕਟਰ ਸਾਹਿਬ ਦਾ ਆਪਣਾ ਵੀ ਰੈਕੋਰਡ ਹੈ ਔਰ ਹੋਰ ਬਹੁਤ ਜਿੰਨੇ ਡਾਕਟਰਸ ਇਸ ਸਟੂਡੀਓ ਦੇ ਵਿੱਚ ਆਏ ਨੇ ਲਗਭਗ ਸਭ ਨੇ ਇਹ ਆਫਰ ਖੁੱਲ੍ਹ ਕੇ ਕੀਤੀ ਹੈ ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਆਪਣੇ ਨੇੜੇ ਤੇੜੇ ਕਿਸੇ ਵੀ ਇੰਡੀਅਨ ਡਾਕਟਰ ਕੋਲ ਜਾ ਕੇ ਮਦਦ ਮੰਗ ਸਕਦੇ ਹੋ ਚੈੱਕਅਪ ਜ਼ਰੂਰ ਕਰਾਓ ਦੈਟਸ ਮੋਸਟ ਇੰਪੋਰਟੈਂਟ ਕੁਈਨਸ ਬਰੁਕਲਿਨ आई एम अवेलेबल स्पेशली मैं हमेशा किसी दे इंडियन अपने पेरेंट्स आए उन पेरेंट्स मैं बिल्कुल फ्री देखदा जो भी दवाई दी हेल्प कर सकदा आई थिंक साडा एक फर्ज बनदा रब ने वाहिगुरू ने सानू इन्नी मेहर कीती है कि आपां कित्थों चल के कित्थे पहुंचे हैं पर आपां नू अपना पुराना जिथों आपां शुरू कीता नहीं भुलना चाहिए एंड दिस इज अ वे ऑफ सर्विस फॉर मी गिविंग इट बैक कि मैं यहाँ गुरुद्वारे जाके उत्थे करदा मैं स्नान करदा मैं शूज सेवा करदा मैं प्रसाद वंडदा दिस इज आल्सो ए सेवा इन ए वे फॉर ऑल ऑफ अस we are thankful to the God जिन्हें सानू ਇੱਥੇ ਭੇਜਿਆ ਅੱਜ ਦੀ ਡੇਟ ਤੇ ਸਵਾਲ ਵੀ ਉੱਠ ਰਿਹਾ ਕਿ ਅੱਜ ਦਵਾਈਆਂ ਦੇ ਲੰਗਰ ਦੀ ਕਿਤਾਬਾਂ ਦੇ ਲੰਗਰ ਦੀ ਜ਼ਿਆਦਾ ਜ਼ਰੂਰਤ ਹੈ ਬੜੀ ਜ਼ਰੂਰੀ ਹੈ I think education is more important ਤੇ I want to thank you ਸਿੰਘ ਸਾਹਿਬ ਕਿ ਤੁਸੀਂ ਇਹ ਸਪਰੈਡ ਕਰ ਰਹੇ ਹੋ ਸਾਡੀ ਕਮਿਊਨਿਟੀ ਵਿੱਚ this is the seva we can do it to the community ਧੰਨਵਾਦ ਤੁਹਾਡਾ ਕਿਉਂਕਿ ਤੁਸੀਂ ਆ ਕੇ ਸਮਾਂ ਕੱਢ ਕੇ ਗੱਲ ਕਰ ਰਹੇ ਹੋ ਇਹਦੇ ਬਾਰੇ ਸੋ ਜਿਹੜੀ ਗੱਲ ਆਪਾਂ ਇੱਥੇ ਕਰ ਰਹੇ ਹਾਂ ਹੁਣ ਇਹ ਗੱਲ ਹੋ ਗਈ ਕਾਜ਼ਸ ਦੀ ਤੇ ਲੰਗ ਕੈਂਸਰ ਜੇ ਮੰਨ ਲਓ ਕਿਸੇ ਨੂੰ ਖੁਦਾ ਨਾ ਖਾਸਤਾ ਹੋ ਗਿਆ ਆ ਤੇ ਸਿੰਪਟਮਸ ਕੀ ਨੇ ਜਿਹੜੇ ਪਛਾਣੇ ਜਾਂਦੇ ਇਟਸ ਅ ਵੈਰੀ ਸੈਡ ਥਿੰਗ ਕਿ ਮੋਸਟ ਆਫ ਦਾ ਕੇਸਿਸ ਆਰ ਡਾਇਗਨੋਸਡ on regular x-ray or anything or without so symptom mostly same hai wahi unexplained cough keeps lingering on coughing up blood अच्छा coughing up blood लगातार खांसी आना जे छिट्टे भी आ रहे ब्लड दे बरीक भी तां chest से must chest pain unexplained weight loss अच्छा unexplained weight chest pain कितना दी केड़ी जगह थी especially if the because most of the time it spreads you get ਤੁਹਾਨੂੰ ਸਿਮਟਮ ਤਦ ਹੁੰਦੀ ਹੈ ਜਦੋਂ ਕਿ ਸਪਰੈਡ ਹੋ ਗਿਆ ਐਡਵਾਂਸ ਸੋ ਨਾਓ ਦੇ ਰਿਕਮੈਂਡ ਐਨੀਬਾਡੀ ਜਿਹੜਾ 50 ਸਾਲ ਤੋਂ ਜ਼ਿਆਦਾ ਹੀ ਹੈ 45 ਸਾਲ ਤੋਂ ਜ਼ਿਆਦਾ ਜਿਹਨੇ ਇੱਕ ਪੈਕਟ ਰੋਜ਼ ਪੀਤਾ ਹੋਇਆ 10 ਤੋਂ 15 ਸਾਲ ਰੂਟੀਨਲੀ ਦੇ ਸ਼ੁਡ ਗੋ ਫॉर ਅ ਲੋ ਡੋਜ਼ ਕੈਟ ਸਕੈਨ ਓਕੇ ਐਂਡ ਬਿਕਾਜ਼ ਉਹਦੇ ਨਾਲ we are diagnosing more cases of lung cancer ਜਿਹੜੇ ਕਿ early stages 'ਚ ਹੈ ਤੋ most of the time this disease is ਅਸੀਂ diagnosis ਹੁੰਦੀ ਜਦੋਂ it's already stage advanced stage so that's a sad part and ਖਤਰਨਾਕ ਹੈ only 5 year survival 5 ਸਾਲ ਜੇ ਬੰਦੇ ਨੂੰ ਕੈਂਸਰ is about 10-11% so 11% ਬੰਦੇ ਜਿੰਦਾ ਰਹਿੰਦੇ 5 ਸਾਲ because most of disease advanced ਜੇ ਤੁਸੀਂ stage 1 early stage 'ਚ ਕਰ ਲਓ almost 65% patients will live 5 years or longer or they will maybe cured ਸੋ ਜਿਹੜੀ ਇਹ ਗੱਲ ਹੈ ਇਹਦੇ 'ਚ ਧਿਆਨ ਰੱਖਣ ਵਾਲੀ ਗੱਲ ਬਾਰ-ਬਾਰ ਆਉਂਦੀ ਆ ਪ੍ਰੀਕਾਸ਼ਨ ਇਜ਼ ਬੈਟਰ ਦੈਨ ਕਿਉਰ ਇਲਾਜ ਨਾਲੋਂ ਪਰਹੇਜ਼ ਚੰਗਾ ਜਿਹੜਾ ਬਾਰ-ਬਾਰ ਕਿਹਾ ਜਾਂਦਾ ਆ ਉਹ ਧਿਆਨ ਰੱਖਣਾ ਜ਼ਰੂਰੀ ਹੈ ਤੇ ਜੇ ਮਾੜਾ ਮੋਟਾ ਡਾਊਟ ਹੈ ਕਿ ਤੁਸੀਂ ਲਾਈਫ ਦੇ ਵਿੱਚ ਐਸੀ ਥਾਂ ਤੇ ਕੰਸਟਰਕਸ਼ਨ ਦਾ ਕੰਮ ਕੀਤਾ ਹੈ ਜਿਹਦੀ ਬਿਲਡਿੰਗ ਪੁਰਾਣੀ ਸੀ ਤੋੜ ਭੰਨ ਕੀਤੀ ਹੈ ਤੇ ਮਾਸਕ ਤੁਹਾਡਾ 에ਅਰ ਟਾਈਟ ਨਹੀਂ ਸੀ ਤਾਂ ਵੀ ਖਿਆਲ ਰੱਖੋ ਆਪਣਾ ਚੈੱਕਅਪ ਕਰਾਉਣ ਦਾ ਤੁਸੀਂ ਸਮੋਕ ਕਰਦੇ ਰਹੇ ਹੋ ਤੁਹਾਡੇ ਆਲੇ ਦੋਸਤ ਲਗਾਤਾਰ ਸਮੋਕ ਕਰਦੇ ਰਹੇ ਫੈਮਿਲੀ ਮੈਂਬਰ ਕਰਦੇ ਰਹੇ ਤਾਂ ਵੀ ਧਿਆਨ ਰੱਖੋ ਜੇ ਪੋਲਿਊਸ਼ਨ 'ਚ ਜ਼ਿਆਦਾ ਕੰਮ ਕਰਨਾ ਪੈਂਦਾ ਸੜਕਾਂ ਤੇ ਖੜ ਕੇ ਬੇਸ਼ੱਕ ਪੁਲਿਸ ਅਫਸਰ ਨੇ ਫੂਡ ਕਾਰਟ ਵਾਲੇ ਆ if you walk behind a cab in New York City it's like smoking few cigarettes because there's so much so ਜੇ ਤੁਸੀਂ ਬਾਹਰਲੀ ਹਵਾ ਗੱਡੀ ਦੇ ਵਿੱਚ ਲੈ ਰਹੇ ਹੋ exactly this is the danger ਤਾਂ ਤੁਹਾਡੇ ਬਿਮਾਰ ਹੋਣ ਦੇ ਚਾਂਸਸ ਵੱਧ crowded place where so much exhaustion and so you have to be very very careful ਸੋ ਫੇਫੜਿਆਂ ਦੇ ਪੇਸ਼ੈਂਟਸ ਦੇ ਵਾਸਤੇ ਖਾਸ ਤੌਰ ਤੇ ਚੀਜ਼ਾਂ ਧਿਆਨ ਦੇਣ ਵਾਲੀਆਂ ਹੈਗੀਆਂ ਨੇ ਔਰ ਅਸੀਂ ਇਸ ਤੋਂ ਬਾਅਦ ਹੁਣ ਗੱਲ ਇਲਾਜ ਦੀ ਕਰਨੀ ਹੈ ਪਰਹੇਜ਼ ਦੀ ਕਰਨੀ ਹੈ ਜੇ ਹੋ ਵੀ ਜਾਂਦਾ ਤਾਂ ਉਸ ਤੋਂ ਬਾਅਦ ਕੀ ਕੁਝ ਖਿਆਲ ਰੱਖਿਆ ਜਾਂਦਾ ਉਹਦੇ ਬਾਰੇ ਗੱਲ ਕਰਾਂਗੇ ਇੱਕ ਛੋਟੇ ਜਿਹੇ ਵਕਫੇ ਦੇ ਰੁਕਦੇ ਹਾਂ ਬ੍ਰੇਕ ਤੋਂ ਬਾਅਦ ਅਸੀਂ ਵਾਪਸ ਮੁੜਦੇ ਹਾਂ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਰਹਿਣਗੇ
ਬ੍ਰੇਕ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਫੇਰ ਜਾਰੀ ਹੈ। ਡਾਕਟਰ ਸੁਨੀਲ ਮਹਿਰਾ ਸਾਡੇ ਵਿਚਕਾਰ ਮੌਜੂਦ ਨੇ, ਜਿਹੜੇ ਕਿ ਫੇਫੜਿਆਂ ਦੇ ਕ੍ਰਿਟੀਕਲ ਕੇਅਰ ਦੇ ਪਲਮਨਰੀ ਮੈਡੀਸਨ ਦੇ ਸਪੈਸ਼ਲਿਸਟ ਨੇ, ਔਰ ਅੱਜ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਫੇਫੜਿਆਂ ਦੀ ਕੇਅਰ ਕਿੱਦਾਂ ਹੋਣੀ, ਸਪੈਸ਼ਲੀ ਲੰਗ ਕੈਂਸਰ ਦੀ ਗੱਲ ਹੋ ਰਹੀ ਹੈ। ਕਿਉਂ ਹੁੰਦਾ ਆ ਉਹ ਡਾਕਟਰ ਸਾਹਿਬ ਨੇ ਦੱਸ ਦਿੱਤਾ ਆ, ਉਹਦੇ ਲੱਛਣ ਵੀ ਦੱਸ ਦਿੱਤੇ ਨੇ। ਖਤਰਨਾਕ ਗੱਲ ਇਹ ਹੈ ਕਿ ਫੇਫੜਿਆਂ ਦਾ ਕੈਂਸਰ ਛੇਤੀ ਨਹੀਂ ਫੜਿਆ ਜਾਂਦਾ, ਸੋ ਧਿਆਨ ਜ਼ਿਆਦਾ ਰੱਖਣਾ ਜ਼ਰੂਰੀ ਹੈ। ਬਾਰ-ਬਾਰ ਉਹੀ ਗੱਲ ਚੇਤੇ ਕਰਾਉਣੀ, ਜੇ ਤੁਸੀਂ ਸਿਗਰਟ ਸਮੋਕ ਕਰਦੇ ਹੋ, ਤੁਹਾਡੇ ਆਲੇ ਦੁਆਲੇ ਸਮੋਕ ਹੈ, ਤੁਸੀਂ ਪੋਲਿਊਸ਼ਨ 'ਚ ਕੰਮ ਕਰਦੇ ਹੋ, ਤੁਸੀਂ ਸੜਕਾਂ 'ਤੇ ਟ੍ਰੈਫਿਕ 'ਚ ਜ਼ਿਆਦਾ ਰਹਿੰਦੇ ਹੋ, ਬਾਹਰ ਦੀ ਹਵਾ ਦੇ ਵਿੱਚ ਜੇ ਤੁਸੀਂ ਸਿਟੀ ਦੇ ਅੰਦਰ ਰਹਿ ਰਹੇ ਹੋ, ਔਰ ਜੇ ਤੁਸੀਂ ਐਸਬੈਸਟੋਸ ਨਾਲ ਭਰੇ ਹੋਏ ਕਿਸੇ ਵੀ ਪੁਰਾਣੀ ਕੰਸਟਰਕਸ਼ਨ ਦੇ ਵਿੱਚ ਕੰਮ ਕੀਤਾ ਹੈ, ਜਾਂ ਫਿਰ ਤੁਸੀਂ ਬੇਸਮੈਂਟਸ ਦੇ ਵਿੱਚ ਰਹਿੰਦੇ ਹੋ ਜਿੱਥੇ ਰੇਡੋਨ ਗੈਸ ਦਾ ਖਤਰਾ ਆ, ਇਹ ਚਾਂਸਸ ਕ੍ਰੀਏਟ ਕਰਦੇ ਨੇ ਜ਼ਿਆਦਾ ਕੈਂਸਰ ਦੀ। ਟ੍ਰੀਟਮੈਂਟ ਕਿੱਦਾਂ ਹੁੰਦਾ? ਟ੍ਰੀਟਮੈਂਟ ਸੈਡਲੀ ਦ ਬੈਸਟ ਟ੍ਰੀਟਮੈਂਟ ਇਜ਼ ਅ ਸਰਜੀਕਲ ਟ੍ਰੀਟਮੈਂਟ। ਤੇ ਜੇ ਸਰਜਰੀ ਯੂ ਹੈਵ ਟੂ ਰਿਮੂਵ ਦੈਟ ਥਿੰਗ, ਸੋ ਜਿੰਨੀ ਛੇਤੀ ਕੈਂਸਰ ਰਿਮੂਵ ਕੀਤਾ ਚੰਗਾ ਹੈ। ਸੋ ਸਟੇਜ 1 ਸਟੇਜ 2 ਆਰ ਦ ਕਾਮਨ ਵਨ। ਸੋ ਉਹਦੇ ਪੂਰਾ ਫੇਫੜਾ ਹਟਾਉਣਾ ਪੈਂਦਾ ਹੈ? ਨਹੀਂ, depending upon the stage. If it's stage 1, which is essentially depending on size, if it's less than 3 centimeter, it's called stage 1. 3 to 5 to 8, 5 to 7, 7, or other things they have staging is depending on the lymph nodes, depending upon the other involvement or collapse along the fluid. So it's in a nutshell, stage 1 and stage 2 are best for surgical treatment. Okay. Ode baad then you have to go for chemotherapy or immune therapy, which are cumbersome, but it should be done. In last few years, मैं देखा कि definitely improves the lifespan. So I quality of life quality of life in most of people who have a positive thinking. There's a class we call Feinstein, which thinks that if you have a positive attitude, ਜਦੋਂ ਵੀ ਦਵਾਈ ਕਰਨੀ ਕਿ ਮੈਂ ਠੀਕ ਹੋਣਾ, ਜਿਹਨੂੰ ਅਸੀਂ ਪੰਜਾਬੀ ਸਪਿਰਿਟ ਵੀ ਕਹਿੰਦੇ ਨੇ, ਪੋਜ਼ਿਟਿਵ ਸਪਿਰਿਟ ਦੇ ਨਾਲ, ਕਿ ਮੈਂ ਠੀਕ ਹੋਣਾ, ਚੜ੍ਹਦੀ ਕਲਾ, ਦੇ ਗੈਟ ਬੈਟਰ। ਜੇ ਬੰਦਾ ਕਹਿੰਦੇ ਮੈਂ ਤਾਂ ਗਿਆ, ਮੈਂ ਮਰ ਗਿਆ, ਮੇਰਾ ਕੁਝ ਨਹੀਂ ਹੋਣਾ, they don't do better. ਇਸ ਕਰਕੇ the key is to avoid prevention, cigarette ban, avoid all those things. But just treatment, best treatment is still surgery. The combination treatment भी ਹੁੰਦਾ है surgery ਤੇ chemo? Stage if you beyond 2, 3 or 3B or 4, the most is chemotherapy first or immune therapy, depending on certain cancers, and then they will go, okay, if the tumor thoda size cut jaye, they will still like to remove it. Okay. So it's definitely a combination. Treatment was they divide it in 2 parts, small cell cancer or non-small cell. Most common remains adenocarcinoma, which is non-small cell. Baki chote large cell. Small cell is one ਜਿਹਦੇ ਵਿੱਚ ਕੋਈ surgical treatment ਨਹੀਂ ਹੁੰਦੀ, mostly it's a chemotherapy. ਓਕੇ, ਸੋ ਜਿਹੜੀ ਟ੍ਰੀਟਮੈਂਟ ਦੀ ਗੱਲ ਹੈ ਉਹ ਤੇ ਆਫ ਕੋਰਸ ਮਾਹਰਾਂ ਤੇ ਛੱਡੀ ਜਾਣੀ ਹੈ। ਤੁਹਾਨੂੰ ਸਿਰਫ ਇਹ ਜ਼ਰੂਰ ਦੱਸਿਆ ਜਾ ਸਕਦਾ ਹੈ ਇਸ ਵੇਲੇ ਜੇ ਆਮ ਬੰਦੇ ਦੀ ਭਾਸ਼ਾ ਦੇ ਵਿੱਚ ਕਿ ਟ੍ਰੀਟਮੈਂਟ ਜ਼ਰੂਰੀ ਵੀ ਹੈ, ਔਰ ਜਿੰਨਾ ਛੇਤੀ ਡਾਕਟਰ ਕੋਲ ਪਹੁੰਚਦੇ ਹੋ ਤੇ ਜਦੋਂ ਇਹ ਪਤਾ ਲੱਗ ਗਿਆ ਉਦੋਂ ਡਿਲੇ ਨਾ ਕਰੋ। ਐਬਸੋਲੂਟਲੀ ਨਾ, ਜਿੰਨੀ ਛੇਤੀ ਟ੍ਰੀਟਮੈਂਟ ਕਰੋ, ਸਟੇਜਿੰਗ ਯੂ ਕੈਚ ਇਟ ਇਨ अर्ਲੀ ਫੇਜ਼। ਕਿੰਨੀ ਤੇਜ਼ ਰਫ਼ਤਾਰ ਨਾਲ ਵੱਧਦਾ ਹੈ ਜੇ ਤੁਸੀਂ what you call doubling time? ਉਹ इंटरेस्टिंग चीज देखी गई कि मोस्ट ऑफ द डिजीज इट्स कॉमन इन एल्डरली पीपल 60-70 तो ऊपर, बट आई हैव सीन पीपल 30 years old, 30-35 साल. So sometimes we don't know all the reason. There's a genetic predisposition, and it's again noticed that elderly people have a slow doubling time. उन्हें disease slow बढ़ती है. Younger the age, their doubling time is faster. So younger people do worse because the tumor grows up very fast. So that is very sad part. In certain cases, just bad luck. So you cannot avoid why it did happen. Because we use the word SIR. SIR for smoking, SIR for small cell, SIR for squamous cell. So these are the 2 types of cells which are seen in smokers. Baki adeno and large cell, they are non-smokers can get it too. So it is key is the most important thing कि जो तो doctor diagnosis case he decides this is small cell, I must send it to oncologist जरा कि cancer specialist ना सारा chemo करेगा. जे non small cell है, then he has to decide do certain cells to do the staging, stage 1, 2, 3, 4. And so best thing is to catch in stage 1, some in stage 2, because 65 to 35 then it goes 3 and 4 is essentially you're making that person comfortable or making him live a little longer. Okay, ਤੇ ਜੇ ਅਸੀਂ ਹੁਣ ਇਸ ਪਾਸੇ ਵੱਲ ਜਾਣਾ ਹੋਵੇ ਕਿ ਟ੍ਰੀਟਮੈਂਟ ਤੋਂ ਪਹਿਲਾਂ ਵੀ ਬਾਅਦ ਦੇ ਵਿੱਚ ਵੀ ਧਿਆਨ ਕਿਹੜੀਆਂ ਚੀਜ਼ਾਂ ਦਾ ਰੱਖਣਾ ਹੈ? I think good nutrition, a proper follow-up with the doctor, and these days the side effects can be avoided by use of other drugs, and positive kind of attitude, a social
help and support by the family, which I think we are thankful कि साडे Indians ਦੇ ਵਿੱਚ social structure इतना दा हैगा साडा family structure, those family they can provide a good structure because take them to radiation therapy, chemotherapy, you need a support. ਮੈਂਟਲ ਸਪੋਰਟ ਉੱਥੇ ਮੋਰਲ ਸਪੋਰਟ ਮਿਲਣੀ। ਓਕੇ, ਜਦੋਂ ਤੁਸੀਂ ਗੁੱਡ ਨਿਊਟ੍ਰੀਸ਼ਨ ਦੀ ਗੱਲ ਕਰਦੇ ਹੋ ਤੇ ਨਾਲ ਹੀ ਕੁਝ ਅਵੋਇਡੈਂਸ ਦੀ ਵੀ ਗੱਲ ਕਰਦੇ ਹੋ ਤਾਂ ਉਹਦੇ 'ਚ ਘਰ ਦੀ ਸਾਫ ਸਫਾਈ, ਘਰ ਦਾ ਮਾਹੌਲ, ਇਹ ਚੀਜ਼ਾਂ ਵੀ ਮਾਇਨਾ ਰੱਖਦੀਆਂ ਨੇ ਲਿਟਲ, ਕਿਉਂਕਿ ਯੂਡ ਵਾਂਟ ਟੂ ਅਵੋਇਡ ਅਦਰ ਡਿਜ਼ੀਜ਼ਸ, ਕਿਉਂਕਿ ਜਦੋਂ ਤੁਹਾਨੂੰ ਕੀਮੋ ਮਿਲਦੀ ਤੁਹਾਡੀ ਬੋਡੀ, ਯੂ ਆਰ ਪ੍ਰੋਨ ਟੂ ਡਿਵੈਲਪ ਅਦਰ ਇਨਫੈਕਸ਼ਨ, ਬ੍ਰੌਂਕਾਈਟਿਸ, ਨਿਮੋਨੀਆ, ਵਾਇਰਲ ਇਨਫੈਕਸ਼ਨਸ। ਜਦੋਂ ਕੀਮੋਥੈਰੇਪੀ ਮਿਲਦੀ ਹੈ ਤੁਹਾਡਾ ਬਲੱਡ ਕਾਊਂਟ ਬੜਾ ਘੱਟ ਜਾਂਦਾ, ਯੂ ਆਰ ਪ੍ਰੋਨ ਟੂ ਇਨਫੈਕਸ਼ਨ। ਸੋ ਅ ਕਲੀਨਲੀਨੈਸ, avoidance of other sick people, तो patient ਦਾ ਕਮਰਾ ਘੱਟੋ ਘੱਟ ਬਹੁਤ ਜ਼ਿਆਦਾ ਸਾਫ, very important, yeah, ਬਹੁਤ ਜ਼ਰੂਰੀ ਹੈ। ਔਰ ਇਹਦੇ ਨਾਲ ਜਿਹੜੀਆਂ ਮੈਡੀਸਿਨਸ ਨੇ ਉਹਨਾਂ ਦੇ ਜਿਹੜੀਆਂ ਐਕਚੁਅਲ ਮੈਡੀਸਿਨਸ ਨੇ ਟ੍ਰੀਟਮੈਂਟ ਦੀਆਂ, ਉਹਨਾਂ ਦੇ ਸਾਈਡ ਇਫੈਕਟਸ ਦਾ ਵੀ ਖਤਰਾ ਹੁੰਦਾ। They have lot of side effects but now they are getting more refined and I think over last 2 decades we have learned ਕਿ ਉਹਨਾਂ ਨੂੰ ਕਿਵੇਂ ਅਵੋਇਡ ਕਰ ਸਕਦੇ ਆ ਜਾਂ ਕਿਵੇਂ ਉਹਨਾਂ ਨੂੰ ਸਪਰੈਸ ਕਰ ਸਕਦੇ ਆ। ਸੋ ਆਈ ਥਿੰਕ ਉਹ ਰੋਂਗ ਨੋਸ਼ਨ ਕਿ ਮੇਰੇ ਵਾਲ ਗਾਇਬ ਹੋ ਜਾਣਗੇ, doesn't matter, it's cosmetic। if you are going to spend few months more with your family and in a decent health, that is better। Okay, ਇਹ ਚੀਜ਼ ਮੈਂ ਤੁਹਾਡੇ ਨਾਲ ਤੁਹਾਡੀ ਗੱਲ ਨੂੰ ਰਿਪੀਟ ਕਰਦਿਆਂ ਇੱਕ ਬਹੁਤ ਖਾਸ ਡਾਕਟਰ ਜਿਹੜੇ ਮੋਹਾਲੀ ਦੇ ਵਿੱਚ ਜਿਨ੍ਹਾਂ ਨਾਲ ਮੇਰੀ ਇੰਟਰੈਕਸ਼ਨ ਰਹੀ ਹੈ, ਡਾਕਟਰ ਦਲਜੀਤ ਕੌਰ ਡਰਮੇਟੋਲੋਜਿਸਟ ਸੀ, ਉਹਨਾਂ ਨੇ ਵੀ ਗੱਲ ਬਾਰ-ਬਾਰ ਕਹੀ ਸੀ ਸਿੱਖ ਕਮਿਊਨਿਟੀ ਦੇ ਵਿੱਚ ਸਾਨੂੰ ਵਾਲ ਕੱਟਣੇ ਅਲਾਉਡ ਨਹੀਂ ਹੈ, ਪਰ ਜੇ ਬਿਮਾਰੀ ਕਰਕੇ ਉਹ ਚਲੇ ਜਾਂਦੇ ਨੇ ਤੇ ਉੱਥੇ ਕਿਸੇ ਦਾ ਵੱਸ ਨਹੀਂ ਹੈ। ਇਹ ਗੱਲ ਚੇਤਾ ਰੱਖੀਏ ਕਿ ਸਰੀਰ ਦੇ ਵਾਲ ਕਾਸਮੈਟਿਕ ਨੇ, ਉਹ ਸਾਡੀ ਦਿੱਖ ਦੇ ਵਾਸਤੇ ਨੇ, ਉਹਨਾਂ ਨੇ ਤੁਹਾਡੀ ਜ਼ਿੰਦਗੀ ਜਿਉਣ ਦੇ ਵਿੱਚ ਮਦਦ ਨਹੀਂ ਕਰਨੀ। ਸੋ ਕੈਂਸਰ ਦੇ ਟ੍ਰੀਟਮੈਂਟ ਦੇ ਵਿੱਚ ਇਹ ਬੰਦਾ ਸੋਚ ਕੇ ਨਾ ਪਿੱਛੇ ਹਟੇ ਕਿ ਮੇਰੇ ਵਾਲ ਉੜ ਜਾਣੇ ਆ, ਉਹ ਵਾਪਸ ਆਉਂਦੇ ਨੇ, ਵਾਪਸ ਆਉਂਦੇ ਨੇ ਟ੍ਰੀਟਮੈਂਟ ਦੇ ਬਾਅਦ, ਕਿਉਂਕਿ ਉਹ ਕਈ ਵਾਰ ਜ਼ਿਆਦਾ ਹੈਲਦੀ ਹੋ ਕੇ ਲੋਕ ਵਾਪਸ ਆਉਂਦੇ ਨੇ। ਐਬਸੋਲੂਟਲੀ। So that's important to take care of. ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਨੇ ਸਰਬੱਤ ਦਾ ਭਲਾ, that is the thought। ਔਰ ਧਰਮ, ਕਿਉਂਕਿ I am a very religious person, ਧਰਮ ਸਾਡੇ ਦਿਲ 'ਚ ਹੈ, ਵਾਹਿਗੁਰੂ ਨੂੰ ਪਤਾ ਹੈ ਕਿ he needs more help। so there's nothing is not against religion ਕਿ ਤੁਹਾਡਾ ਕੁਝ ਹੁੰਦਾ ਹੈ। I think ਕਿ is ਹਮੇਸ਼ਾ ਕਿਸੇ ਤੁਹਾਨੂੰ ਡਾਊਟ ਹੈ ਤੁਹਾਡੇ ਨੂੰ ਕੋਈ ਬਿਮਾਰੀ ਹੈ, go get it checked। if you are not comfortable with one doctor, go to a second one, but get it checked, be confident। ਸ਼ਾਇਦ ਇਹਦੇ ਬਾਰੇ ਅਵੇਅਰਨੈਸ ਸਾਨੂੰ ਗੁਰਦੁਆਰਿਆਂ, ਮੰਦਿਰਾਂ ਔਰ ਸੋਸ਼ਲ ਪਲੇਸਿਸ ਤੇ ਵੀ ਜ਼ਿਆਦਾ ਕਰਨੀ ਚਾਹੀਦੀ ਹੈ। ਸਾਡੇ ਜਦੋਂ ਬਾਅਦ ਕੀਰਤਨ ਹੁੰਦਾ, ਜਦੋਂ ਆਪਾਂ ਭੋਗ ਪਾਉਂਦੇ ਆ, ਆਈ ਥਿੰਕ 2 ਮਿੰਟ ਜ਼ਰੂਰ ਕਹਿ, ਆਈ ਥਿੰਕ ਇਟਸ ਅ ਪਲੇਅਰ। ਗਿਆਨੀ ਜੀ ਵੈਸੇ ਹੀ ਬੜੇ ਗਿਆਨੀ ਨੇ, ਆਈ ਥਿੰਕ ਵੀ ਲਰਨ ਲੋਟ ਆਫ ਥਿੰਗਸ ਟੂ ਕੀਪ ਅਸ ਕਾਮ। ਸੋ ਆਈ ਥਿੰਕ ਇਟਸ ਅ ਵੈਰੀ ਗੁੱਡ ਥਾਟ ਸਿੰਘ ਸਾਹਿਬ ਕਿ ਇਹ ਚੀਜ਼ਾਂ ਸੀ ਥੋੜਾ ਜਿਹਾ ਅਵੇਅਰਨੈਸ ਕੈਂਪੇਨ ਜਿਹੜਾ ਹੋ ਸਕਦਾ ਹੈ। ਓਕੇ, ਇੱਕ ਟਿਪੀਕਲ ਸੋਸ਼ਲ ਪ੍ਰੋਬਲਮ ਜਿਹੜੀ ਸਾਡੀ ਜਨਤਾ ਜਾਣਦੀ ਹੈ ਪਰ ਉਹਦਾ ਸੋਲੂਸ਼ਨ ਕਈ ਵਾਰੀ ਮਜਬੂਰੀ ਹੈ, ਪਰ ਕਈ ਵਾਰ ਅਸੀਂ ਜਾਣਦੇ ਪੁੱਛਦਿਆਂ ਸੋਲੂਸ਼ਨ ਨਹੀਂ ਕਰਦੇ, ਉਹ ਹੈ ਉਹ ਅਮਰੀਕਾ, ਕੈਨੇਡਾ, UK ਜਾਂ ਇਹੋ ਜਿਹੇ ਮੁਲਕਾਂ ਦੇ ਵਿੱਚ ਸਾਡੀ ਟਿਪੀਕਲ ਪ੍ਰੋਬਲਮ ਹੈ। ਜੋ ਅਸੀਂ ਇੱਥੇ ਆਉਂਦੇ ਹਾਂ, ਸ਼ੁਰੂ ਦੇ 6 ਮਹੀਨੇ ਸਾਲ ਪੈਸਾ ਨਹੀਂ ਹੈ ਜਾਂ ਅਸੀਂ ਕਰਜ਼ੇ ਚੁਕਾਉਣੇ ਨੇ, ਪੈਸਾ ਕਮਾਉਣਾ, ਤਾਂ ਉਸ ਖਾਤਰ ਅਸੀਂ ਬੇਸਮੈਂਟਾਂ 'ਚ ਰਹਿੰਦੇ ਹਾਂ, ਇਕੱਠੇ ਹੋ ਕੇ 2-2 4-4 ਵੀ ਰਹਿੰਦੇ ਹਾਂ। ਪਰ ਜਦੋਂ ਪੈਸਾ ਆ ਜਾਂਦਾ ਉਦੋਂ ਵੀ ਕਈ ਵਾਰ ਪੈਸਾ ਬਚਾਉਣ ਖਾਤਰ ਲੋਕ ਉੱਥੇ ਹੀ ਰਹਿ ਰਹੇ ਨੇ। ਕੁਆਲਿਟੀ ਆਫ ਲਾਈਫ ਇੰਪਰੂਵ ਕਰਨ ਵਾਸਤੇ ਕਿੰਨਾ ਜ਼ਰੂਰੀ ਹੈ ਉਹਨਾਂ ਬੇਸਮੈਂਟਾਂ ਚੋਂ ਨਿਕਲਣਾ। ਵੈਂਟੀਲੇਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਉੱਥੇ ਤੁਸੀਂ ਸੇਮ 에ਅਰ ਇਨਹੇਲ ਕਰੀ ਜਾ ਰਹੇ ਹੋ ਐਂਡ ਉਹ ਚਾਰਾਂ ਜੋ ਇੱਕ ਬੰਦੇ ਨੂੰ ਚਾਹੇ ਵਾਇਰਲ ਇਨਫੈਕਸ਼ਨ ਹੋਵੇ, TB ਹੋ, ਕੁਝ ਹੋਏ, ਯੂ ਆਰ ਸਪਰੈਡਿੰਗ ਇਟ। I think you need a proper aeration, ਬਾਕੀ to avoid any other fumes or anything। I think ਬੜਾ ਜ਼ਰੂਰੀ ਹੈ ਕਿ you stay outdoor in a proper environment। ਜਦੋਂ ਵਾਹਿਗੁਰੂ ਮਿਹਰ ਕਰੇ ਉਦੋਂ just get out and get into a little better। ਉਸ ਬੇਸਮੈਂਟ ਨੂੰ ਜੇ ਤੁਹਾਡੇ ਕੋਲ 2 ਪੈਸੇ ਵੱਧ ਵੀ ਆ ਗਏ ਤਾਂ ਵੀ, ਚਾਹੇ ਜ਼ਿਆਦਾ ਲੋਕ ਰਹੋ ਪਰ ਖੁੱਲੀ ਥਾਂ ਜਿੱਥੇ ਖਿੜਕੀਆਂ ਹੈਗੀਆਂ ਨੇ, ਤੇ ਜੇ ਮਜਬੂਰੀ ਹੈ ਤਾਂ ਲੈਂਡਲੋਰਡ ਨਾਲ ਗੱਲ ਕਰਕੇ ਉਸ ਬੇਸਮੈਂਟ ਦੇ ਵਿੱਚ ਵੀ ਵਿੰਡੋ or something and humidifier, aeration ਕੁਝ ਵੀ ਕਰ ਸਕਦੇ ਹੋ। ਲਗਾਤਾਰ ਸਰਕੂਲੇਸ਼ਨ ਦਾ ਇੰਤਜ਼ਾਮ ਹੋਣਾ ਜ਼ਰੂਰੀ ਹੈ। ਆਖਰ 'ਚ ਤੁਹਾਡਾ ਸੁਨੇਹਾ ਜਿਹੜੇ ਲੋਕ ਪੀੜਤ ਹੋ ਚੁੱਕੇ ਨੇ ਉਹਨਾਂ ਦੇ ਵਾਸਤੇ। I think ਜਿਹੜੇ ਪੀੜਿਤ ਹੋ ਚੁੱਕੇ ਉਹਨਾਂ ਵਾਸਤੇ ਤਾਂ ਮੇਨ ਚੀਜ਼ ਹੈ ਕਿ ਆਈ ਹੋਪ ਦੇ ਗਾਟ ਟ੍ਰੀਟਮੈਂਟ ਇਨ ਟਾਈਮ। ਬਾਕੀਆਂ ਵਾਸਤੇ ਦ ਬੈਸਟ ਮੈਂ ਇੱਕੋ ਹੀ ਕਹਿਣਾ ਚਾਹੁੰਦਾ, ਕੋਈ ਵੀ ਰਿਸ਼ਤੇਦਾਰ, ਭਰਾ, ਦੋਸਤ, ਟੀਚਰ, ਐਨੀਬਡੀ, just make them quit smoking। They will be thankful to you 10-15 years later। You are definitely prolonging life by just making anybody quit। ਓਕੇ, ਔਰ ਇਹਦੇ ਨਾਲ ਜੇ ਕੋਈ ਤੁਹਾਡੇ ਜਾਣ ਪਛਾਣ ਦਾ, ਸਪੈਸ਼ਲੀ ਇਹਨਾਂ ਮੁਲਕਾਂ ਦੇ ਵਿੱਚ ਜਿਹੜੇ ਕੰਸਟਰਕਸ਼ਨ ਦੇ ਕੰਮ 'ਚ ਲੱਗੇ ਨੇ,
ਕੰਸਟਰਕਸ਼ਨ ਦੇ ਕੰਮ 'ਚ ਹੈ ਤਾਂ ਉਹਨਾਂ ਨੂੰ ਬਾਰ-ਬਾਰ ਚੇਤਾ ਕਰਾਓ ਕਿ ਜਿੱਥੇ ਜਾਣਾ ਆ, ਜਿੱਥੇ ਅਸੀਂ ਗਲਵਜ਼ ਦੀ ਜਾਂ ਕੰਸਟਰਕਸ਼ਨ ਸ਼ੂਜ਼ ਦੀ ਜਾਂ ਹੈਲਮਟ ਦੀ, ਪੱਗਾਂ ਦੀ ਗੱਲ ਕਰਦੇ ਆ, ਮਾਸਕ ਜ਼ਰੂਰੀ ਹੈ, ਮੂੰਹ ਨੂੰ ਕਵਰ ਕਰਕੇ ਕੰਮ ਕਰੋ। ਧੂੜ ਮਿੱਟੀ ਐਸਬੈਸਟੋਸ ਜਿਹੜਾ ਆ ਉਹ ਤੁਹਾਡੇ ਇੱਕ ਨਹੀਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਕਾਰਨ ਬਣ ਸਕਦਾ ਹੈ, ਕੈਂਸਰ ਦਾ ਵੀ ਕਾਰਨ ਬਣ ਸਕਦਾ ਹੈ। ਔਰ ਫਿਲਹਾਲ ਅਸੀਂ ਇੱਥੇ ਜਾ ਸਕਦੇ ਹਾਂ। ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਵਕਤ ਕੱਢਿਆ ਆ ਵਾਕਿੰਗ ਡੇ ਤੇ ਆ ਕੇ ਤੁਸੀਂ ਸਾਡੇ ਕੋਲ ਇਸ ਪੂਰੀ ਗੱਲ ਦੀ ਚਰਚਾ ਕੀਤੀ ਹੈ। I'm so glad you invited me. Thank you so much ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸੋ ਅਗਲੀ ਵਾਰ ਫਿਰ ਅਸੀਂ ਕਦੇ ਸੱਦਾ ਦੇਵਾਂਗੇ ਡਾਕਟਰ ਸਾਹਿਬ ਨੂੰ, ਕਿਉਂਕਿ ਇਹਨਾਂ ਦੇ ਐਕਸਪਰਟਿਜ਼ ਬਹੁਤ ਵਾਈਡ ਹੈ, 4 ਮੇਜਰ ਬਿਮਾਰੀਆਂ ਦੇ ਉੱਤੇ ਇਹਨਾਂ ਦਾ ਐਕਸਪਰਟਿਜ਼। ਇੱਕ ਵਾਰ ਦੁਬਾਰਾ ਜਾਂਦੇ ਜ਼ਰੂਰ ਦੱਸ ਦਿਓ ਹੋਰ ਕਿੱਥੇ ਸਾਡੀ ਮਦਦ ਕਰੋਗੇ। ਮੈਂ board certified in internal medicine, pulmonary medicine, critical care and geriatrics. We can talk about geriatric diseases, we can talk about critical care illnesses. So ਅਸੀਂ ਛੇਤੀ ਫਿਰ ਤੁਹਾਨੂੰ ਤੰਗ ਕਰਾਂਗੇ। Next time, sure, because a lot of people have taboo कि मेरा family intensive care unit चले गया। I just want them to feel comfortable ICU गया कोई गल care ਤੇ ਹੈ ਉਸ care is better, best possible care, better care, exactly। So ਅਸੀਂ ਦੁਬਾਰਾ ਫੇਰ ਡਾਕਟਰ ਸਾਹਿਬ ਨੂੰ ਸੱਦਾ ਦੇਵਾਂਗੇ ਕਿਸੇ ਹੋਰ ਇਹਨਾਂ ਦੇ ਆਪਣੇ ਐਕਸਪਰਟਿਜ਼ ਦੇ ਇਸ਼ੂ ਦੇ ਨਾਲ ਗੱਲ ਕਰਦੇ ਡਿਟੇਲ ਦੇ ਵਿੱਚ ਤੁਹਾਡੇ ਤੱਕ ਇਨਫੋਰਮੇਸ਼ਨ ਲਿਆਉਣ ਦੇ ਵਾਸਤੇ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।